ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਕੁਲਦੀਪ ਦਸਾਂਝ ਤੇ ਇਹ ਹੈਗੀ ਹੈ ਸ਼ੈਲਜਾ ਵਾਲੀਆ। ਅਕਸਰ ਹੀ ਸਾਨੂੰ ਤੁਸੀਂ YouTube ਵਿੱਚ ਜਿਹੜੀਆਂ ਸ਼ਾਰਟ ਮੂਵੀਜ਼ ਬਣਦੀਆਂ ਉਹਨਾਂ ਵਿੱਚ ਦੇਖਦੇ ਰਹਿੰਦੇ ਹਾਂ। ਕਦੀ ਮੈਂ ਇਹਦੀ ਸੱਸ ਬਣੀ ਹੁੰਨੀ ਆ ਤੇ ਕਦੀ ਬਣੀ ਹੁੰਨੀ ਆ ਮਾਂ, ਕਦੀ ਤਾਂ ਮੈਨੂੰ ਪਿਆਰ ਕਰਦੀਆਂ ਬਹੁਤ ਤੇ ਕਦੀ ਇਹਦੀਆਂ ਮੈਂ ਕੁੱਟ ਕਟਾਪਾ ਬਹੁਤ ਕਰਦੀਆਂ। ਪਰ ਇੱਕ ਗੱਲ ਹੈ, ਮੈਨੂੰ ਇਹਦੀ ਨਾ ਨਥਲੀ ਬਹੁਤ ਸੋਹਣੀ ਲੱਗਦੀ ਆ ਨੱਕ ਦੀ, ਹੈ ਨਾ ਸ਼ੈਲਜਾ ਜੀ? ਹਾਂ, ਤੇ ਇਹ ਹੈਗੀ ਆ ਕੁੜੀ ਚਿੜੀ ਤੇ ਇਹ ਤਾਂ ਪਾ ਸਕਦੀ ਆ, ਤੇ ਮੈਂ ਆਪਣੀ ਏਜ ਦੇ ਅਕੋਰਡਿੰਗ ਹੁਣ ਨਹੀਂ ਪਾ ਸਕਦੀ, ਇਸ ਕਰਕੇ ਮੈਂ ਨਥਨੀ ਪਾ ਤਾਂ ਨਹੀਂ ਸਕਦੀ, ਪਰ ਇਹਦੀ ਨਥਨੀ ਤੇ ਗੀਤ ਗਾ ਕੇ ਤੁਹਾਨੂੰ ਸੁਣਾ ਜ਼ਰੂਰ ਸਕਦੀ ਹਾਂ। ਤੇ ਮੈਨੂੰ ਇਹ ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਕਰਕੇ ਦੱਸਣਾ ਵੇ ਇਹ ਜਿਹੜਾ ਗੀਤ ਮੈਂ ਗਾਉਣਾ ਆ ਇਹ ਕਿਹੜੇ ਸਿੰਗਰ ਦਾ ਆ। ਠੀਕ ਹੈ ਜੀ, ਚਲੋ ਹੁਣ ਗਾਉਂਦੀ ਹਾਂ ਮੈਂ ਸ਼ੈਲਜਾ ਦੀ ਨਥਨੀ ਤੇ ਗੀਤ। ਠੀਕ ਹੈ, ਮੈਂ ਸੁਣਨਾ ਚਾਹੁੰਦੀ ਹਾਂ, ਛੇਤੀ ਛੇਤੀ ਸੁਣਾ ਦਿਓ ਹੁਣ। ਓਕੇ, ਯਾਦ ਭੁੱਲ ਗਿਆ ਮੈਨੂੰ ਲੱਗਦਾ, ਨਹੀਂ ਆ ਜਾਏਗਾ ਯਾਦ। ਸੰਭਲ ਸੰਭਲ ਕੇ ਚੱਲ ਸੋਹਣੀਏ, ਅੱਜ ਨਹੀਂ ਤਾਂ ਕੱਲ ਸੋਹਣੀਏ। ਸੰਭਲ ਸੰਭਲ ਕੇ ਚੱਲ ਸੋਹਣੀਏ, ਅੱਜ ਨਹੀਂ ਤਾਂ ਕੱਲ ਸੋਹਣੀਏ। ਪੰਗਾ ਪੈਜੂ ਨਾਲ ਤੇਰੇ ਕਿਸੇ ਇਸ਼ਕ ਵਪਾਰੀ ਦਾ, ਇਸ਼ਕ ਵਪਾਰੀ ਦਾ। ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਤੇਰਾ ਕਹਾਰੀ ਦਾ ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਤੇਰਾ ਕਹਾਂ ਕਸੂਰ ਜਾ ਤੇਰੀ ਅੱਖ ਮਸਤਾਨੀ ਦਾ, ਚੜਿਆ ਰਹੇ ਸਰੂਰ ਨੀ ਤੈਨੂੰ ਮਾਣ ਜਵਾਨੀ ਦਾ। ਚੜਿਆ ਰਹੇ ਸਰੂਰ ਨੀ ਤੈਨੂੰ ਮਾਣ ਜਵਾਨੀ ਦਾ। ਪਹਿਲੇ ਸੋਹਣਾ ਮੁਖੜਾ ਬਹੁਤਾ ਨਹੀਂ ਸ਼ਿੰਗਾਰੀ ਦਾ, ਨਹੀਂ ਸ਼ਿੰਗਾਰੀ ਦਾ। ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਕਾਤਲ ਕੋਕਾ ਕਤਲ ਕਰਾ ਦੂ, ਕੱਢ ਲੈ ਕੁੰਡ ਫੁਲਕਾਰੀ ਦਾ। ਬਸ ਜੀ, ਲਾਸਟ ਪੈਰਾ ਮੈਂ ਭੁੱਲ ਗਈ। ਤੇ ਸਾਡੇ ਇਹ ਕਮੈਂਟ ਕਰਕੇ ਜਦੋਂ ਤੁਸੀਂ ਜ਼ਰੂਰ ਸਾਨੂੰ ਦੱਸਣਾ ਕਿ ਇਹ ਗੀਤ ਆ ਜਿਹੜਾ ਇਹ ਕਿਸ ਸਿੰਗਰ ਦਾ ਆ। ਤੇ ਇਹ ਗੀਤ ਮੇਰਾ ਖਿਆਲ ਆ ਵੀ ਸ਼ੈਲਜਾ ਨੂੰ ਵੀ ਨਹੀਂ ਪਤਾ ਵੀ ਕਿਸ ਸਿੰਗਰ ਦਾ ਹੈ। ਸੀਰੀਅਸਲੀ ਕਹਾਂ, ਮੈਂ ਸੁਣਿਆ ਪਹਿਲੀ ਵਾਰ ਹੈ। ਓਕੇ, ਸੁਣਿਆ ਪਹਿਲੀ ਵਾਰ ਹੈ। ਬਹੁਤ ਹੀ ਸੁਪਰ ਹਿੱਟ ਆਪਣੇ ਸਮੇਂ ਵਿੱਚ ਇਹ ਗੀਤ ਰਿਹਾ ਸੀ, ਉਸ ਟਾਈਮ ਮੈਂ 9ਵੀਂ ਕਲਾਸ ਵਿੱਚ ਪੜ੍ਹਦੀ ਸੀ। ਤੇ ਜੇ ਤਾਂ ਤੁਸੀਂ ਇਹ ਯੂਟਿਊਬ ਤੇ ਦੇਖ ਰਹੇ ਹੋ ਸੌਂਗ, ਤੇ ਯੂਟਿਊਬ ਤੇ ਕਮੈਂਟ ਕਰਕੇ ਦੱਸਣਾ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਤੇ ਜੇ ਇੰਸਟਾ ਤੇ ਜਾਂ ਫੇਸਬੁੱਕ ਪੇਜ ਤੇ ਕਰ ਰਹੇ ਹੋ ਦੇਖ ਰਹੇ ਹੋ ਗੀਤ, ਤੇ ਫੋਲੋ ਜ਼ਰੂਰ ਕਰ ਲੈਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਤੇ ਸਿੰਗਰ ਦਾ ਨਾਮ ਜ਼ਰੂਰ ਦੱਸਣਾ ਇਹਦਾ। ਸਤਿ ਸ਼੍ਰੀ ਅਕਾਲ ਜੀ।